ਸਤਿਕਾਰ ਹੈ। ਹੁਣ ਭਾਈ ਸੁਖਜੀਤ ਸਿੰਘ ਜੀ ਕਨਈਆ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ, ਧੰਨ ਵਾਹਿਗੁਰੂ ਸਾਹਿਬ ਜੀ, ਹਰ ਦੇਵ ਹੋ ਦਾਨ ਦਿਆਲ ਪ੍ਰਭ, ਜਨ ਰਾਖ ਹੋ ਹਰ ਪ੍ਰਭ ਲੱਜਿਆ, ਸਭ ਧੰਨ ਕਹੋ ਗੁਰ ਸਤ ਗੁਰੂ, ਜਿਤ ਮਿਲ ਹਰ ਪੜਦਾ ਕੱਜਿਆ, ਸਭ ਧੰਨ ਕਹੋ ਗੁਰ ਸਤ ਗੁਰੂ, ਜਿਤ ਮਿਲ ਹਰ ਪੜਦਾ ਕੱਜਿਆ, ਮਨ ਤਨ ਬਲਿਹਾਰੀ ਦਰਸਾਰੀ, ਕੋਟ ਕੋਟ ਬੰਧਨ ਨਮਸਕਾਰਾ, ਵਾਰੰਵਾਰ ਜਾਓ ਲਖਵਾਰੀ, ਪੂਰਨ ਪਿਤ ਗੁਰੂ ਰਾਮ ਹਮਾਰਾ, ਏਕੰਕਾਰਾ ਸਤਿਗੁਰੂ ਤੇਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਵਿਘਨ ਵਿਨਾਸ਼ਨ ਸੋਏ। ਪਰਮ ਸਨਮਾਨ ਯੋਗ ਗੁਰੂ ਸਰੂਪ ਖਾਲਸਾ ਸਾਧ ਸੰਗਤ ਜੀ, ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਅੰਦਰ ਆਪਾਂ ਸਾਰੇ ਸਜੇ ਹਾਂ, ਤੇ ਬੇਨਤੀ ਕਰਾਂ ਨਾਮ ਰਸੀਏ ਬ੍ਰਹਮ ਗਿਆਨੀ ਸੰਤ ਬਾਬਾ ਅਤਰ ਸਿੰਘ ਜੀ, ਤਿਨ੍ਹਾਂ ਦੀ ਯਾਦ ਵਿੱਚ ਆਪਾਂ ਜੁੜੇ ਹਾਂ। ਆਓ ਕੁਝ ਕੇ ਪਲ ਵਿਚਾਰ ਕਰੀਏ, ਮਹਾਂਪੁਰਖਾਂ ਦੀ ਜੀਵਨ ਘਟਨਾ ਨੂੰ ਵਾਚੀਏ, ਤੇ ਮਹਾਂਪੁਰਖਾਂ ਦੀ ਜੀਵਨ ਸਾਖੀ ਦੇ ਵਿੱਚੋਂ ਆਪਣੀ ਜੀਵਨ ਜਾਂਚ ਦੀ ਸਿੱਖਿਆ ਲਈਏ। ਪਰ ਮੈਂ ਬੇਨਤੀ ਕਰਾਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਇੱਕ ਫਰਮਾਨ ਹੈ ਸਰਬਲੋ ਗ੍ਰੰਥ ਦੇ ਵਿੱਚ। ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬਲੋ ਗ੍ਰੰਥ 'ਚ ਫਰਮਾਨ ਕਰਦੇ ਨੇ, ਲਿਖਦੇ ਨੇ, ਅਰਜਨ ਸ਼ਬਦ ਜਹਾਜ਼ ਗੁਰੂ ਪਦ ਪੰਕਜ ਸਭ ਸ੍ਰਿਸ਼ਟ ਉਧਾਰੇ। ਕਲਗੀ ਧਰ ਪਾਤਸ਼ਾਹ ਕਲਗੀ ਧਰ ਟਰੱਸਟ ਵੱਲੋਂ ਅੱਜ ਇਹ ਸਮਾਗਮ ਉਲੀਕਿਆ। ਮੈਂ ਬੇਨਤੀ ਕਰਾਂ, ਕਲਗੀ ਧਰ ਪਾਤਸ਼ਾਹ ਲਿਖਦੇ ਨੇ, ਗੁਰੂ ਕਿਉਂ ਸਿੱਖੋ, ਗੁਰੂ ਅਰਜਨ ਦੇ ਪਾਤਸ਼ਾਹ ਨੇ ਕਿਰਪਾ ਕੀਤੀ, ਜਹਾਜ਼ ਸਰੂਪ ਸ਼ਬਦ ਗੁਰੂ ਦੇ ਲੜ ਲਾਇਆ, ਤੇ ਸੱਚ ਜਾਣਿਓ ਇਸ ਸ਼ਬਦ ਗੁਰੂ ਦੇ ਚਰਨਾਂ ਦਾ ਓਟ ਆਸਰਾ ਤੱਕਿਓ, ਇਸ ਸ਼ਬਦ ਗੁਰੂ ਦੇ ਵਿੱਚ ਇਤਨੀ ਪਾਵਰ ਹੈ, ਕੋਈ ਇਹਨਾਂ ਦੇ ਚਰਨਾਂ ਦਾ ਓਟ ਆਸਰਾ ਤੱਕ ਕੇ ਇਹਨਾਂ ਨੂੰ ਨਮਸਕਾਰ ਕਰੇ। ਇਹ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪਦ ਪੰਕਜ ਸਭ ਸ੍ਰਿਸ਼ਟ ਉਧਾਰੇ, ਇਹ ਸਾਰੀ ਸ੍ਰਿਸ਼ਟੀ ਨੂੰ ਪਾਰ ਲੰਘਾ ਸਕਦੇ ਨੇ। ਆਓ ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ, ਜਿਨ੍ਹੇ ਸਾਰੀ ਕਾਇਨਾਤ ਨੂੰ ਸਾਜਿਆ। ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰ ਸਾਹਿਬਾਂ ਨੂੰ ਫਤਿਹ ਗਜਾਈਏ, ਤੇ ਮੇਰੀ ਬੇਨਤੀ ਹੈ ਜਿਤਨੇ ਵੀ ਸਰੀਰ ਆਪਾਂ ਇਸ ਹਾਲ ਦੇ ਵਿੱਚ ਸਜੇ ਹਾਂ, ਇੱਕ ਵਾਰ ਖਾਲਸਾ ਜੀ ਫਤਿਹ ਦੀ ਗੂੰਜ ਪਾ ਦਿਓ, ਕਿਉਂਕਿ ਅੱਜ ਜਿੱਥੇ ਬਾਬਾ ਅਤਰ ਸਿੰਘ ਜੀ ਮਸਤੂ ਆਣੇ ਵਾਲੇ, ਤਿਨ੍ਹਾਂ ਦੀ ਯਾਦ ਨੂੰ ਸਮਰਪਿਤ ਇਹ ਸਮਾਗਮ ਹੋ ਰਿਹਾ। ਬੇਨਤੀ ਕਰਾਂ ਸੋਢੀ ਸੁਲਤਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਵੀ ਜਨਮ ਦਿਨ ਹੈ, ਉਹਨਾਂ ਨੂੰ ਨਮਸਕਾਰਾਂ ਕਰਨੀਆਂ ਨੇ, ਫਤਿਹ ਦੀ ਗੂੰਜ ਪਾ ਦਿਓ। ਕਲਗੀ ਧਰ ਪਾਤਸ਼ਾਹ ਨੂੰ ਪੁੱਛਿਆ, ਮਹਾਰਾਜ ਜੇ ਸਿੱਖਾਂ ਦੇ ਪ੍ਰਤੀ ਕੋਈ ਤੁਹਾਡੀ ਦਿਲੀ ਇੱਛਾ ਹੈ ਤੇ ਸਾਨੂੰ ਬਿਆਨ ਕਰੋ। ਤੇ ਗੁਰੂ ਸਾਹਿਬ ਕਹਿੰਦੇ, ਮੇਰੀ ਇੱਕੋ ਖੁਆਇਸ਼ ਹੈ,
ਮਹਾਰਾਜ ਕੀ ਕਹਿੰਦੇ, ਵਾਹਿਗੁਰੂ ਜੀ ਕੋ ਪੰਥ ਖਾਲਸਾ ਸਜਾਇਓ ਨਾਥ, ਵਾਹਿਗੁਰੂ ਜੀ ਕੀ ਫਤਿਹ ਗਾਜ ਕੈ ਬੁਲਾਈ ਹੈ। ਕਹਿੰਦੇ ਮੈਂ ਨਾਥਾਂ ਦਾ ਨਾਥ ਸਰਮੋਰ ਸ਼੍ਰੋਮਣੀ ਪੰਥ ਖਾਲਸਾ ਪੰਥ ਸਜਾ ਚੱਲਾਂ, ਪਰ ਗੁਰੂ ਕਿਉਂ ਸਿੱਖੋ ਮੇਰੀ ਖੁਆਇਸ਼ ਹੈ, ਜਦੋਂ ਇਹ ਮਹਾਂਪੁਰਖਾਂ ਜਾਂ ਗੁਰੂ ਕੇ ਪਿਆਰਿਆਂ ਦੀ ਯਾਦ ਵਿੱਚ ਗੁਰੂ ਕੀ ਹਜ਼ੂਰੀ ਚ ਜੁੜੇ, ਸਭ ਤੋਂ ਪਹਿਲਾਂ ਇਕੱਤਰ ਤੈ ਕਰਨ ਲਈ ਗੱਜ ਕੇ ਫਤਿਹ ਬੁਲਾ ਦੇਵੇ। ਸੋ ਆਓ ਦੋਨੋਂ ਹੱਥ ਜੋੜ ਕੇ ਸਾਹਿਬਾਂ ਨੂੰ ਸੀਸ ਨਿਵਾਓ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਰੂਪ ਖਾਲਸਾ ਸਾਧ ਸੰਗਤ ਜੀ, ਸੰਤ ਬਾਬਾ ਅਤਰ ਸਿੰਘ ਜੀ, ਤਿੰਨ ਕੋ ਪਰਜਾ ਪੂਜਣ ਆਈ, ਅੱਜ ਉਹਨਾਂ ਦਾ ਜਸ ਗਾਇਆ ਜਾ ਰਿਹਾ, ਯਾਦਾਂ ਮਨਾਈਆਂ ਜਾ ਰਹੀਆਂ, ਪਰ ਮੈਂ ਬੇਨਤੀ ਇਹ ਕਰਨੀ ਹੈ ਕਿ ਇਸ ਮਹਾਂਪੁਰਖਾਂ ਦਾ, ਉਹਨਾਂ ਮਹਾਂਪੁਰਖਾਂ ਦਾ ਅੱਜ ਜਸ ਸਾਰੀ ਦੁਨੀਆਂ ਪਈ ਗਾਉਂਦੀ ਹੈ, ਪਰ ਉਹ ਕਿਉਂ? ਉਹਨਾਂ ਕੋਲ ਐਸੀ ਕਿਹੜੀ ਵੱਖਰੀ ਚੀਜ਼ ਸੀ, ਐਸਾ ਕਿਹੜਾ ਖਜ਼ਾਨਾ ਸੀ ਜਿਸ ਖਜ਼ਾਨੇ ਪਰ ਥਾਏ ਅੱਜ ਸਾਰੀ ਦੁਨੀਆਂ ਉਹਨਾਂ ਦਾ ਜਸ ਗਾ ਰਹੀ ਹੈ? ਉਹ ਸਾਧੂ ਮਹਾਤਮਾ ਕੋਲ ਕਿਹੜਾ ਖਜ਼ਾਨਾ ਸੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵੀ ਅੰਮ੍ਰਿਤ ਬੋਲਣੇ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ। ਮਹਾਰਜ ਕਹਿੰਦੇ ਸੰਸਾਰ ਦੇ ਉੱਤੇ ਜਦੋਂ ਕੁਝ ਨਾ ਹੋਵੇਗਾ ਉਦੋਂ ਕਹਿੰਦੇ ਪਰਮੇਸ਼ਰ ਦਾ ਨਾਮ ਹੋਵੇਗਾ ਸਭ ਤੋਂ ਪਹਿਲਾਂ, ਦੂਸਰਾ ਕਹਿੰਦੇ ਸਾਧੂ ਸੰਤ ਜਿਹੜਾ ਨਾਮ ਨੂੰ ਜਪਦਾ ਹੋਏਗਾ ਉਹ ਸਦਾ ਕਾਇਮ ਰਹੇਗਾ, ਤੇ ਤੀਸਰਾ ਗੁਰੂ ਜਿਹੜਾ ਪਰਮੇਸ਼ਰ ਦੇ ਨਾਮ ਨਾਲ ਜੋੜਦਾ। ਪਰ ਗੱਲ ਇਹ ਹੈ ਕਿ ਸਾਧੂ ਮਹਾਂਪੁਰਖ ਕੋਲ ਐਸਾ ਕਿਹੜਾ ਖਜ਼ਾਨਾ ਸੀ ਜਿਹਨਾਂ ਨਾਲ, ਜਿਹਨਾਂ ਖਜ਼ਾਨੇ ਦਾ ਸਦਕਾ ਸਾਰੀ ਪ੍ਰਜਾ ਉਹਨਾਂ ਦਾ ਜਸ ਗਾਉਂਦੀ ਹੈ। ਇੱਕ ਵਿਦਵਾਨ ਦੀਆਂ ਸਤਰਾਂ ਨੇ ਕਹਿੰਦੇ, ਹਰੀ ਕੋ ਜਪੰਤ ਸਭੀ ਸਾਧ ਔਰ ਸੰਤ, ਨਾਹੀ ਕਿਸੀ ਸੇ ਡਰੰਤ ਜੋਈ ਨਾਮ ਕੋ ਜਪਤ ਹੈ। ਕਹਿੰਦੇ ਜੇ ਮਹਾਂਪੁਰਖ ਉਹਨੂੰ ਧਿਆਉਂਦੇ ਨੇ ਉਸ ਪਰਮੇਸ਼ਰ ਦੇ ਨਾਮ ਦਾ ਸਦਕਾ, ਉਸ ਪਰਮੇਸ਼ਰ ਦੀ ਭਗਤੀ ਬੰਦਗੀ ਦੇ ਖਜ਼ਾਨੇ ਦਾ ਸਦਕਾ ਸਾਰਾ ਸੰਸਾਰ ਉਹਨਾਂ ਦਾ ਜਸ ਗਾਉਂਦਾ। ਭਾਈ ਨੰਦ ਲਾਲ ਜੀ ਲਿਖਦੇ ਨੇ, ਸੋਹਬਤੇ ਨੇਕਾਂ ਅਗਰ ਬਾਸ਼ਦ ਨਸੀਬ, ਦੌਲਤੇ ਜ਼ਾਵੇਦ ਯਾਬੀ ਹੈ ਹਬੀਬ। ਗੁਰੂ ਕਿਉਂ ਸਿੱਖੋ ਆਪਣੇ ਭਾਗ ਉਸ ਦਿਨ ਚੰਗੇ ਸਮਝਿਓ ਜਿਸ ਦਿਨ ਇੱਕ ਕਮਾਈ ਵਾਲੇ ਮਹਾਂਪੁਰਖ ਦੀ ਯਾਦ ਵਿੱਚ ਜੁੜੋਗੇ। ਕਿਉਂ? ਕਿਉਂਕਿ ਉਹਨਾਂ ਕੋਲ ਖਾਲਸਾ ਜੀ ਦੌਲਤ ਹੈ ਨਾਮ ਦੀ, ਉਹਨਾਂ ਕੋਲ ਦੌਲਤ ਹੈ ਵਾਹਿਗੁਰੂ ਗੁਰਮੰਤਰ ਦੀ। ਤੇ ਮੈਂ ਬੇਨਤੀ ਕਰਾਂ ਪਿਆਰਿਓ, ਬਾਬਾ ਅਤਰ ਸਿੰਘ ਜੀ ਮਹਾਰਾਜ ਉਹਨਾਂ ਕੋਲ ਕਿਹੜਾ ਖਜ਼ਾਨਾ ਸੀ ਜਿਹੜਾ ਉਹਨਾਂ ਨੇ ਗੁਰਸਿੱਖ ਸੰਗਤਾਂ ਦੇ ਵਿੱਚ ਵੀ ਵੰਡਿਆ ਤੇ ਜਿਨ੍ਹਾਂ ਨੇ ਉਸ ਮਹਾਂਪੁਰਖ ਦਾ ਸੰਗ ਕਰ ਲਿਆ ਉਹ ਸੰਸਾਰ ਤੋਂ ਤਰ ਗਏ। ਮੈਂ ਕੇਵਲ ਇੱਕ ਭਾਈ ਗੁਰਦਾਸ ਜੀ ਦਾ ਕਵਿਤ ਤੇ ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਇੱਕ ਘਟਨਾ, ਜਿਹੜੀ ਮਹਾਂਪੁਰਖ ਜਦੋਂ ਕਸ਼ਮੀਰ ਦੀ ਫੇਰੀ ਵੱਲ ਜਾਂਦੇ ਨੇ ਉੱਥੇ ਜੋ ਕੋਤਕ ਮਹਾਂਪੁਰਖਾਂ ਦੇ ਨਾਲ ਸੰਗਤ ਨਾਲ ਵਾਪਰਦਾ ਉਹ ਘਟਨਾ ਆਪ ਸਭ ਦੇ ਸਨਮੁਖ ਰੱਖਣੀ ਹੈ। ਸਭ ਤੋਂ ਪਹਿਲਾਂ ਭਾਈ ਗੁਰਦਾਸ ਜੀ ਕਹਿੰਦੇ ਨੇ, ਇਹਨਾਂ ਕੋਲ ਖਜ਼ਾਨਾ ਮਹਾਂਪੁਰਖਾਂ ਕੋਲ ਕਿਹੜਾ? ਕਹਿੰਦੇ, ਜੈਸੇ ਹੀਰਾ ਹੱਥ ਮੈਂ ਤਨਕ ਸੋ ਦਿਖਾਈ ਦੇਤ, ਮੋਲ ਕੀਏ ਦਾਮ ਕੰਨ ਭਰਤ ਭੰਡਾਰ ਜੀ, ਜੈਸੇ ਬਰ ਬਾਂਦੇ ਹੁੰਡੀ ਲਾਗਤ ਨਾ ਭਾਰ, ਕਸ਼ੂ ਆਗੇ ਜਾਏ ਪਾਈਤ ਹੈ ਲਛਮੀ ਅਪਾਰ ਜੀ। ਭਾਈ ਗੁਰਦਾਸ ਜੀ ਕਹਿੰਦੇ, ਜਿਸ ਤਰ੍ਹਾਂ ਹੀਰਾ ਹੋਵੇ ਬੇਸ਼ੁਮਾਰ ਕੀਮਤੀ ਹੀਰਾ, ਤੇ ਕਹਿੰਦੇ ਚੁੱਕਣ ਲੱਗਿਆਂ ਹੀਰੇ ਨੂੰ ਕੋਈ ਬਹੁਤਾ ਭਾਰ ਨਹੀਂ ਲੱਗਦਾ, ਪਰ ਕਹਿੰਦੇ ਜਦੋਂ ਉਸ ਹੀਰੇ ਨੂੰ ਬਾਜ਼ਾਰ ਦੇ ਵਿੱਚ ਲਿਜਾ ਕੇ ਉਹਦਾ ਮੁੱਲ ਪਾਇਆ ਜਾਵੇ ਤੇ ਕਹਿੰਦੇ ਉਹ ਨਿੱਕਾ ਜਿਹਾ ਹੀਰਾ ਮਾਇਆ ਦੇ ਨਾਲ ਤੁਸਾਂ ਦੀਆਂ ਜੇਬਾਂ ਭਰ ਦਿੰਦਾ ਹੈ। ਕਹਿੰਦੇ ਇਸੇ ਤਰ੍ਹਾਂ ਇਹਨਾਂ ਮਹਾਂਪੁਰਖਾਂ ਕੋਲ ਖਜ਼ਾਨਾ ਹੈ ਵਾਹਿਗੁਰੂ ਗੁਰਮੰਤਰ ਦਾ,
ਜਿਸ ਗੁਰਮੰਤਰ ਨੂੰ ਜਪਣ ਲੱਗਿਆਂ ਰਸਨਾ ਨੂੰ ਕੋਈ ਬਹੁਤਾ ਭਾਰ ਨਹੀਂ ਲੱਗਦਾ, ਪਰ ਦਰਗਾਹ ਦੇ ਵਿੱਚ ਜਾ ਕੇ ਇਹ ਗੁਰਸਿੱਖ ਸੰਗਤਾਂ ਦੀਆਂ ਝੋਲੀਆਂ ਭਰ ਦਿੰਦਾ। ਜਿਸ ਖਜ਼ਾਨੇ ਦਾ ਸਦਕਾ ਮਹਾਂਪੁਰਖਾਂ ਨੇ ਉਦੋਂ ਵੀ ਝੋਲੀਆਂ ਭਰੀਆਂ ਤੇ ਅੱਜ ਵੀ ਭਰ ਰਹੇ ਨੇ। ਮੈਂ ਬੇਨਤੀ ਕਰਾਂ ਇਹ ਖਜ਼ਾਨਾ, ਅੱਗੇ ਭਾਈ ਗੁਰਦਾਸ ਜੀ ਲਿਖਦੇ ਨੇ, ਜੈਸੇ ਬੂਟ ਬੀਜ ਅਤ ਸੂਖਮ ਸਰੂਪ ਹੋਤ ਬੋਏ ਸੇ ਬਿਦ ਕਰ ਬਿਰਖ ਵਿਸਥਾਰ ਜੀ। ਭਾਈ ਗੁਰਦਾਸ ਜੀ ਕਹਿੰਦੇ ਬੋੜ ਦੇ ਬਿਰਖ ਦਾ ਜਿਹੜਾ ਬੀਜ ਵੇਖਣ ਦੇ ਵਿੱਚ ਨਿੱਕਾ ਜਿਹਾ ਹੁੰਦਾ, ਪਰ ਉਸ ਨਿੱਕੇ ਜਿਹੇ ਬੀਜ ਨੂੰ ਜੇਕਰ ਬੋਇਆ ਜਾਵੇ, ਬੀਜਿਆ ਜਾਵੇ, ਉਹ ਵੱਡੇ ਬਿਰਖ ਦਾ ਰੂਪ ਧਾਰਨ ਕਰ ਲੈਂਦਾ। ਗੁਰੂ ਕਿਉਂ ਸਿੱਖੋ, ਸੱਚ ਜਾਣਿਓ, ਇਹਨਾਂ ਮਹਾਂਪੁਰਖਾਂ ਨੇ ਨਿਸ ਵਾਸਰ ਸੁਰਤੀ ਨੂੰ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜੋੜ ਕੇ ਵਾਹਿਗੁਰੂ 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 ਜਪਿਆ ਤੇ ਉਹਨਾਂ ਦੀ ਭਜਨ ਬੰਦਗੀ ਦਾ ਸਦਕਾ ਅੱਜ ਇਸ ਸੰਸਥਾ ਨੇ ਇੱਕ ਵਰਿਕਸ਼ ਦੀ ਤਰ੍ਹਾਂ, ਇੱਕ ਰੁੱਖ ਦੀ ਤਰ੍ਹਾਂ ਬਹੁਤ ਵਿਸ਼ਾਲ ਰੂਪ ਧਾਰਨ ਕਰ ਲਿਆ। ਸੰਸਾਰ ਦਾ ਕੋਨਾ ਨਹੀਂ ਕੋਈ ਐਸਾ ਜਿੱਥੇ ਮਹਾਂਪੁਰਖਾਂ ਦਾ ਨਾਮ ਨਾ ਬੋਲਦਾ ਹੋਵੇ, ਜਿੱਥੇ ਕਲਗੀਧਰ ਟਰੱਸਟ ਦਾ ਮਸਤੂਆਣਾ ਸਾਹਿਬ ਦਾ ਨਾਮ ਨਾ ਗੂੰਜਦਾ ਹੋਵੇ। ਮੈਂ ਬੇਨਤੀ ਕਰਾਂ ਪਿਆਰਿਓ, ਇਸੇ ਖਜ਼ਾਨੇ ਦੀ ਸਮਝ ਕਰਾਉਣ ਲਈ, ਇਸੇ ਨਾਮ ਦੀ ਮਹਿਮਾ ਬਿਆਨ ਕਰਨ ਲਈ ਇਹ ਮਹਾਂਪੁਰਖ ਆਪ ਹੀ ਘਟਨਾਵਾਂ ਰਚਦੇ ਨੇ। ਆਪਾਂ ਇਹ ਤੇ ਪੜ੍ਹਦੇ ਹਾਂ ਇਹਨਾਂ ਮਹਾਂਪੁਰਖਾਂ ਕੋਲ ਖਜ਼ਾਨਾ ਇਹ ਨਾਮ ਦਾ, ਪਰ ਇਹ ਖਜ਼ਾਨਾ ਕਰਦਾ ਕੀ ਹੈ ਜਿਸ ਕੋਲ ਇਹ ਖਜ਼ਾਨਾ ਆ ਜਾਵੇ? ਕਸ਼ਮੀਰ ਦੇ ਵਿੱਚ ਜਦੋਂ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਕਸ਼ਮੀਰ ਦੀ ਧਰਤੀ ਤੇ ਜਾਂਦੇ ਨੇ, ਉੱਥੇ ਇੱਕ ਸਿੱਖ ਪ੍ਰੇਮੀ ਨੇ ਪ੍ਰਸ਼ਾਦਾ ਕੀਤਾ। ਮੈਂ ਬੇਨਤੀ ਇਹ ਜੀਵਨ ਘਟਨਾ ਤਾਂ ਵੀ ਸੁਣਾ ਰਿਹਾ ਜਿੱਥੇ ਅੱਜ ਜਪਣ ਦਾ ਖੰਡਨ ਹੋ ਰਿਹਾ, ਜਿੱਥੇ ਮਹਾਂਪੁਰਖਾਂ ਦੀ ਭਜਨ ਬੰਦਗੀ ਦਾ ਖੰਡਨ ਹੋ ਰਿਹਾ। ਮੈਂ ਬੇਨਤੀ ਕਰਾਂ ਉੱਥੇ ਮਹਾਂਪੁਰਖਾਂ ਦੇ ਜੀਵਨ ਨੂੰ ਜਪੀਏ, ਸੱਚ ਜਾਣਿਓ। ਇੱਕ ਉਹ ਨੇ ਜਿਹੜੇ ਸਟੇਜਾਂ ਤੇ ਲੈਕਚਰ ਕਰਕੇ ਮਹਾਂਪੁਰਖਾਂ ਦਾ ਖੰਡਨ ਕਰਦੇ ਨੇ, ਤੇ ਪਿਆਰਿਓ ਇੱਕ ਪਾਸੇ ਮਹਾਂਪੁਰਖਾਂ ਦੇ ਜੀਵਨ ਨੇ, ਉਹਨਾਂ ਦੀਆਂ ਗੱਲਾਂ ਬਾਤਾਂ ਨੂੰ ਸੁਣ ਕੇ ਮਨ ਨਹੀਂ ਪਸੀਚਦਾ, ਮਹਾਂਪੁਰਖਾਂ ਦੇ ਜੀਵਨ ਸੁਣ ਕੇ ਮਨ ਪਸੀਚ ਜਾਂਦੇ ਨੇ। ਮਹਾਂਪੁਰਖਾਂ ਦੇ ਜੀਵਨ ਪੜ੍ਹ ਕੇ ਸਾਡੇ ਸੁੱਕੇ ਹੋਏ ਮਨ ਹਰੇ ਭਰੇ ਹੋ ਜਾਂਦੇ ਨੇ। ਮਹਾਂਪੁਰਖ ਕਸ਼ਮੀਰ ਦੀ ਫੇਰੀ ਤੇ ਗਏ ਤੇ ਇੱਕ ਸਿੱਖ ਪ੍ਰੇਮੀ ਨੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਕਿ ਸੰਤ ਜੀ, ਆਪ ਜੀ ਕਿਰਪਾ ਕਰੋ, ਸੰਗਤ ਦੇ ਘਰ ਚ ਚਰਨ ਪਵਾਓ, ਅਸੀਂ ਆਪ ਜੀ ਦਾ ਪ੍ਰਸ਼ਾਦਾ ਕਰਨਾ ਚਾਹੁੰਦੇ ਹਾਂ। ਮੈਂ ਬੇਨਤੀ ਕਰਾਂ, ਮਹਾਂਪੁਰਖ ਇੱਕ ਗੱਲ ਹਮੇਸ਼ਾ ਕਿਹਾ ਕਰਦੇ ਸਨ ਕਿ ਗੁਰੂ ਕਿਉਂ ਸਿੱਖੋ, ਜੇ ਕੋਈ ਦਾਤ ਚਾਹੁੰਦੇ ਹੋ ਮੇਰੇ ਅੱਗੇ ਨਹੀਂ ਸੰਗਤ ਅੱਗੇ ਅਰਦਾਸ ਕਰਿਓ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਬੇਨਤੀ ਕਰਾਂ, ਮਹਾਂਪੁਰਖਾਂ ਨੇ ਸੰਗਤ ਨੂੰ ਬੇਨਤੀ ਕੀਤੀ ਕਿ ਭਾਈ ਆਪਾਂ ਸਿੱਖ ਪ੍ਰੇਮੀ ਦੇ ਘਰ ਜਾਣਾ। ਉਸ ਸਿੱਖ ਪ੍ਰੇਮੀ ਦਾ ਜਿਹੜਾ ਘਰ ਸੀ ਉਹ ਦਰਿਆ ਦੇ ਦੂਸਰੇ ਪਾਸੇ ਸੀਗਾ, ਦੂਸਰੇ ਕੰਢੇ ਸੀ। ਮਹਾਂਪੁਰਖ ਸੰਗਤ ਦੇ ਨਾਲ ਬੇੜੀ ਤੇ ਸਵਾਰ ਹੋਏ, ਮਲਾਹਾਂ ਨੇ ਬੇੜੀ ਨੂੰ ਤੋਰਨਾ ਸ਼ੁਰੂ ਕੀਤਾ, ਦਰਿਆ ਦੇ ਹਜੇ ਅੱਧ ਵਿੱਚ ਬੇੜੀ ਨਹੀਂ ਪਹੁੰਚੀ। ਤੇ ਇਤਿਹਾਸ ਵਿੱਚ ਲਿਖਦੇ ਨੇ, ਮਹਾਂਪੁਰਖਾਂ ਦੀ ਜੀਵਨ ਕਾਲ ਚ ਲਿਖਦੇ ਨੇ ਕਿ ਇੱਕੋ ਦਮ ਝੱਖੜ ਤੂਫਾਨ ਹਨੇਰੀ ਚੱਲ ਪਈ ਤੇ ਬੇੜੀ ਦੇ ਮਲਾਹ ਹੱਥ ਖੜੇ ਕਰ ਗਏ। ਮਲਾਹਾਂ ਨੇ ਹੱਥ ਖੜੇ ਕਰ ਦਿੱਤੇ ਕਿ ਮਹਾਂਪੁਰਖੋ, ਸਾਡੇ ਵਿੱਚ ਇਤਨੀ ਸਮਰੱਥਾ ਨਹੀਂ ਕਿ ਅਸੀਂ ਇਹ ਬੇੜੀ ਪਾਰ ਲੰਘਾ ਦਈਏ। ਸੰਗਤ ਸਾਰੀ ਡਰ ਗਈ, ਸੰਗਤ ਦੇ ਮਨ ਦੇ ਵਿੱਚ ਡਰ ਆ ਗਿਆ, ਭੈ ਆ ਗਿਆ। ਤੇ ਪਿਆਰਿਓ ਫਿਰ ਜਿਹੜਾ ਪਰਮੇਸ਼ਰ ਦੇ ਨਾਲ ਇੱਕਮਿਕ ਹੋਇਆ ਸੀ ਸੰਤ ਬਾਬਾ ਅਤੁਰ ਸਿੰਘ ਜੀ ਨੇ ਬਚਨ ਕੀਤੇ, ਕਹਿਣ ਲੱਗੇ, ਅਸਥਿਰ ਰਹੋ ਡੋਲੋ ਮਤ ਕਬਹੂ ਗੁਰ ਕੈ ਬਚਨ ਆਧਾਰ। ਕਹਿੰਦੇ ਗੁਰਸਿੱਖੋ ਡੋਲੋ ਨਾ। ਕਹਿਣ ਲੱਗੇ ਮਹਾਂਪੁਰਖੋ, ਮਲਾਹਾਂ ਨੇ ਹੱਥ ਖੜੇ ਕਰ ਦਿੱਤੇ ਨੇ। ਉਹ ਕਹਿਣ ਲੱਗੇ, ਮੇਰੀ ਬੇਨਤੀ ਸੁਣੋ, ਗੁਰੂ ਨਾਨਕ ਦੇ ਗੁਰਮੰਤਰ ਦੇ ਵਿੱਚ ਤੇ ਇਤਨੀ ਬਰਕਤ ਹੈ, ਉਹ ਸੰਸਾਰ ਰੂਪੀ ਭਵਜਲ ਸਾਗਰ ਤੋਂ ਪਾਰ ਲੰਘਾ ਸਕਦਾ, ਇਹ ਤੇ ਫਿਰ ਨਿੱਕਾ ਜਿਹਾ ਦਰਿਆ ਹੈ।
ਮਹਾਪੁਰਖਾਂ ਨੇ ਉੱਥੇ ਸੰਗਤਾਂ ਨੂੰ ਸ਼ਬਦ ਦਾ ਜਾਪ ਕਰਵਾਇਆ। ਮੈਂ ਬੇਨਤੀ ਕਰਾਂ ਉਹਨਾਂ ਦੀ ਯਾਦ ਨੂੰ ਤਰੋ ਤਾਜ਼ਾ ਕਰੀਏ, ਅੱਜ ਉਹਨਾਂ ਦੀ ਯਾਦ ਵਿੱਚ ਜੁੜੇ ਹਾਂ। ਜਿਹੜਾ ਸ਼ਬਦ ਮਹਾਪੁਰਖਾਂ ਨੇ ਸੰਗਤ ਨੂੰ ਪੜ੍ਹਾਇਆ ਤੇ ਦਰਿਆ ਤੋਂ ਪਾਰ ਲੰਘਾ ਦਿੱਤਾ, ਆਓ ਅੱਜ ਆਪਾਂ ਉਹ ਸ਼ਬਦ ਪੜ੍ਹੀਏ ਤੇ ਆਪਾਂ ਇਸ ਭਵਜਲ ਸਾਗਰ ਤੋਂ ਪਾਰ ਲੰਘੀ। ਮਹਾਪੁਰਖਾਂ ਨੇ ਸੰਗਤ ਨੂੰ ਕਿਹਾ, ਨਾਲ ਨਾਲ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਲੀਨ ਹੋਵੋ ਤੇ ਰਸਨਾ ਦੁਆਰਾ ਜਪੋ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ। ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਧਰੂ ਪ੍ਰਹਿਲਾਦ, ਧਰੂ ਪ੍ਰਹਿਲਾਦ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ। ਮਹਾਂਪੁਰਖਾਂ ਨੇ ਇਹ ਪੰਕਤੀ ਪੜਵਾਈ ਤੇ ਪਿਆਰਿਓ ਖਿੰਨ ਨਾ ਲੱਗਿਆ, ਪਲ ਨਾ ਲੱਗਿਆ ਤੇ ਉਹ ਜਿਹੜੀ ਬੇੜੀ ਮਲਾਹ ਹੱਥ ਖੜੇ ਕਰ ਗਏ, ਗੁਰੂ ਨਾਨਕ ਨੇ ਆਪ ਮਲਾਹ ਬਣ ਕੇ ਉਹ ਦਰਿਆ ਤੋਂ ਪਾਰ ਲੰਘਾ ਦਿੱਤੀ। ਮੇਰੇ ਕਹਿਣ ਤੋਂ ਭਾਵ ਕਿ ਮਹਾਂਪੁਰਖਾਂ ਦੀ ਸੋਭਾ ਸੰਸਾਰ ਤੇ ਤਾਂ ਹੀ ਹੁੰਦੀ ਹੈ, ਉਹਨਾਂ ਕੋਲ ਨਾਮ ਦਾ ਖਜ਼ਾਨਾ ਸੀ ਤੇ ਆਪਾਂ ਉਹਨਾਂ ਦੀਆਂ ਯਾਦਾਂ ਵਿੱਚ ਜੁੜਦੇ ਹਾਂ। ਮਹਾਂਪੁਰਖ ਬਚਨ ਕਰਦੇ ਸਨ ਕਿ ਭਾਈ ਗੁਰਸਿੱਖੋ, ਭੈ ਭਗਤ ਭਾਉ ਬਿਨ ਨਹਿ ਮਿਲਬੋ ਕਰਤਾਰ। ਕਹਿੰਦੇ ਗੁਰੂ ਕਿਉਂ ਸਿੱਖੋ, ਭਾਵਨਾ ਭਗਤੀ ਤੋਂ ਬਿਨਾਂ ਪਰਮੇਸ਼ਰ ਦੀ ਪ੍ਰਾਪਤੀ ਨਹੀਂ। ਗੁਰੂ ਕੀ ਸੰਗਤ ਕਰਨ ਦਾ ਲਾਭ ਤਾਂ ਹੈ ਜੇ ਤੁਹਾਡੇ ਹਿਰਦੇ ਦੇ ਵਿੱਚ ਪਰਮੇਸ਼ਰ ਪ੍ਰਤੀ ਭਾਵਨਾ ਆ ਜਾਵੇ। ਤਾਂ ਹੀ ਗੁਰੂ ਕਲਗੀਧਰ ਪਾਤਸ਼ਾਹ ਨੇ ਵਾਰ ਵਾਰ ਬਚਨ ਕੀਤਾ ਸਰਬਲੋ ਗ੍ਰੰਥ ਚ, ਕਹਿੰਦੇ ਭਗਤ ਬੰਦਗੀ ਕਰ ਸੇਵ ਸੰਤ ਕੀ, ਨਿਸ ਵਾਸੁਰ ਮੁਖ ਨਾਮ ਲਾਏ। ਗੁਰੂ ਕਿਉਂ ਸਿੱਖੋ, ਭਗਤ ਬੰਦਗੀ ਕਰੋ ਪਰ ਨਾਲ ਨਾਲ ਇੱਕ ਸਾਧੂ ਮਹਾਤਮਾ ਦੀ ਸੰਗਤ ਕਰਕੇ ਸੇਵਾ ਕਰਿਓ। ਕਿਉਂ? ਕਿਉਂਕਿ ਨਿਸ ਵਾਸੁਰ ਮੁਖ ਨਾਮ ਅਲਾਏ, ਇਹ ਸਾਧੂ ਮਹਾਤਮਾ ਨਿਸ ਵਾਸੁਰ ਤੋਂ ਭਾਵ ਦਿਨੇ ਰਾਤ ਉਸ ਵਾਹਿਗੁਰੂ ਨੂੰ ਜਪਦੇ ਨੇ, ਦਿਨੇ ਰਾਤ ਉਸ ਪਰਮੇਸ਼ਰ ਦੀ ਯਾਦ ਵਿੱਚ ਜੁੜਦੇ ਨੇ। ਸੋ ਇਸੇ ਭਜਨ ਬੰਦਗੀ ਖਜ਼ਾਨੇ ਦਾ ਸਦਕਾ ਅੱਜ ਉਹਨਾਂ ਦਾ ਜਸ ਗਾਇਆ ਜਾ ਰਿਹਾ ਤੇ ਬੇਨਤੀ ਕਰਾਂ, ਜਿਹੜਾ ਬੀਜ ਮਹਾਂਪੁਰਖਾਂ ਨੇ ਸਨ 1901 ਦੇ ਵਿੱਚ ਪਿਆਰਿਓ, ਜਿੱਥੇ ਅਧਿਆਤਮਕ ਵਿਦਿਆ ਤੇ ਸੰਸਾਰਕ ਵਿਦਿਆ ਦਾ ਲਾਇਆ, ਅੱਜ ਉਹ ਬੀਜ ਪ੍ਰਫੁੱਲਤ ਹੋਇਆ। ਅੱਜ ਐਸਾ ਕੋਈ ਸੰਸਾਰ ਦਾ ਹੀ ਕਵਾਂ ਮੈਂ ਕੋਈ ਕੋਨਾ ਨਹੀਂ ਜਿੱਥੇ ਬੜੂ ਸਾਹਿਬ ਸਕੂਲ ਦੇ ਬੱਚੇ ਪੜ੍ਹੇ ਹੋਏ ਨਾ ਮੱਲਾ ਮਾਰੀਆਂ ਹੋਣ। ਮੈਂ ਇੱਕ ਹੋਰ ਬੇਨਤੀ ਕਰਾਂ, ਅਕਸਰ ਆਪਾਂ ਜਦੋਂ ਗੱਲਾਂ ਕਰੀਏ ਨਾ ਘਰ ਦੇ ਵਿੱਚ ਵੀ ਕਿ ਤੁਸੀਂ ਬੱਚੇ ਨੂੰ ਕਿੱਥੇ ਪਾਉਣਾ ਚਾਹੁੰਦੇ ਹੋ ਜਦੋਂ ਐਡਮਿਸ਼ਨ ਖੋਲਦੇ ਨੇ, ਤੇ ਸਾਡੇ ਕਈ ਸਕੀ ਸੰਬੰਧੀ ਵੀ ਇਹ ਗੱਲ ਕਹਿੰਦੇ ਨੇ ਕਿ ਜੇ ਬੱਚੇ ਨੂੰ ਕੁਝ ਬਣਾਉਣਾ ਚਾਹੁੰਦੇ ਹੋ ਤੇ ਬਾਬਾ ਅਤਰ ਸਿੰਘ ਵਾਲੇ ਸਕੂਲ ਦੇ ਵਿੱਚ ਪਾ ਦਿਓ, ਜੇ ਬੱਚੇ ਨੂੰ ਕਿਸੇ ਮੰਜ਼ਿਲ ਤੇ ਪੜਾਉਣਾ ਚਾਹੁੰਦੇ ਹੋ ਉਸ ਸੰਸਥਾ ਦੇ ਆਪਾਂ ਸਥਾਨ ਤੇ ਜੁੜੇ ਹਾਂ। ਤੇ ਬੇਨਤੀ ਕਰਾਂ, ਜਿਸ ਤਰ੍ਹਾਂ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਜੀ, ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਬਚਨ ਕਰ ਰਹੇ ਸਨ ਕਿ ਸਿੱਖ ਸੰਸਥਾ ਦੇ ਬਹੁਤ ਘੱਟ ਸਕੂਲ ਨੇ ਜਿਹੜੇ ਬੱਚਿਆਂ ਨੂੰ ਫ੍ਰੀ ਵਿਦਿਆ ਫ੍ਰੀ ਐਜੂਕੇਸ਼ਨ ਦਵਾਉਣ, ਕਿਉਂਕਿ ਪਿਆਰਿਓ ਇਹ ਕੰਮ ਉਹੀ ਕਰ ਸਕਦੇ ਨੇ ਜਿਨ੍ਹਾਂ ਦੇ ਅੰਦਰ ਤੜਪ ਹੋਵੇ। ਸੜਕਾਂ ਦੇ ਉੱਤੇ ਚੁਰਾਹਿਆਂ ਦੇ ਉੱਤੇ ਖਾਲਸਾ ਰਾਜ ਦੇ ਨਾਰੇ ਤੇ ਹਰ ਕੋਈ ਲਾਉਂਦਾ, ਪਰ ਬੇਨਤੀ ਕਰਾਂ ਜਿਹੜਾ ਖਾਲਸਾ ਰਾਜ ਆਏਗਾ ਕਿਸ ਤਰ੍ਹਾਂ?
ਜਦੋਂ ਪਿਆਰਿਓ ਸਾਡੀ ਨੌਜਵਾਨ ਪਨੀਰੀ ਵਧੀਆ ਐਜੂਕੇਸ਼ਨ ਲੈ ਕੇ ਵਧੀਆ ਪੋਸਟ ਤੇ ਜਾਏਗੀ, ਉਹ ਆਪਣੇ ਆਪ ਖਾਲਸੇ ਪੰਥ ਦੇ ਸਿਧਾਂਤ ਦੀ ਗੱਲ ਕਰੇਗੀ। ਜਿੱਥੇ ਅੱਜ ਸੰਤ ਬਾਬਾ ਇਕਬਾਲ ਸਿੰਘ ਜੀ ਹੋਣਾ ਵੱਲੋਂ ਇਹ ਵਿਦਿਅਕ ਕੇਂਦਰ ਦੇ ਸਕੂਲ ਚੱਲ ਰਹੇ ਨੇ, ਬੇਨਤੀ ਕਰਾਂ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ, ਮੌਜੂਦਾ ਮੁਖੀ ਬੁੱਢਾ ਦਲ 5ਵਾਂ ਤਖ਼ਤ, ਉਹ ਪਹੁੰਚ ਨਹੀਂ ਸਕੇ ਕਿਉਂਕਿ ਅੱਜ ਜਿੱਥੇ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਦੀ ਯਾਦ ਵਿੱਚ ਇਹ ਨਿੱਘਾ ਸਮਾਗਮ ਹੋ ਰਿਹਾ, ਉੱਥੇ ਪਿਆਰਿਓ ਅੱਜ ਅੰਮ੍ਰਿਤਸਰ ਦੀ ਧਰਤੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਮੀਤ ਜਥੇਦਾਰ ਬਾਬਾ ਨੋਧ ਸਿੰਘ ਜੀ, ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਲਈ ਅੱਜ ਉੱਥੇ ਵੀ ਸਮਾਗਮ ਉਲੀਕੇ ਜਾ ਰਹੇ ਨੇ। ਬਹੁਤ ਵੱਡੇ ਭਾਗ ਨੇ ਅੱਜ ਇਤਨੀਆਂ ਰੱਬੀਆਂ ਰੂਹਾਂ ਦੇ ਸਮਾਗਮ ਇਕਦਮ ਇਕੱਤਰ ਇਕੱਠੇ ਆਏ ਨੇ। ਅੱਜ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਬਾਬਾ ਨੋਧ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਤਿੰਨਾਂ ਦੇ ਪੂਰਬ ਅੱਜ ਨੇ ਤੇ ਬੇਨਤੀ ਕਰਾਂ ਕੱਲ ਆਉਣ ਵਾਲੇ ਦਿਨ ਦੇ ਵਿੱਚ ਸਿੱਖ ਪੰਥ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਜਨਮ ਦਿਨ ਕੱਲ ਆ ਰਿਹਾ। ਕਿਤਨੇ ਵੱਡੇ ਭਾਗ ਨੇ ਤੇ ਮੈਂ ਬੇਨਤੀ ਕਰਾਂ ਆਪਾਂ ਲੁੱਟੀਏ ਮਹਾਂਪੁਰਖਾਂ ਦੇ ਖਜ਼ਾਨੇ ਨੂੰ, ਕਿਉਂਕਿ ਮਹਾਂਪੁਰਖਾਂ ਦੀ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਸੰਗਤ ਮਹਾਂਪੁਰਖਾਂ ਵੱਲੋਂ ਇਕੱਠੇ ਹੋਏ ਭਗਤੀ ਦੇ ਖਜ਼ਾਨੇ ਨੂੰ ਲੁੱਟਦੀ ਹੈ। ਸੋ ਅੰਤ ਇਤਨੀਆਂ ਬੇਨਤੀਆਂ ਆਪ ਸਭ ਨੇ ਪ੍ਰਵਾਨ ਕਰਨੀਆਂ। ਅੰਤ ਨੂੰ ਮੈਂ ਬੇਨਤੀ ਕਰਾਂ ਸੰਤ ਬਾਬਾ ਇਕਬਾਲ ਸਿੰਘ ਜੀ ਅਤੇ ਸਮੁੱਚੀ ਬੜੂ ਸਾਹਿਬ ਕਲਗੀਧਰ ਟਰੱਸਟ ਕਿ ਆਪ ਸਭ ਸੰਗਤਾਂ ਨੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ, ਤਿੰਨਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਬਾਬਾ ਜੱਸਾ ਸਿੰਘ ਹੋਣਾ ਦੀ ਹਾਜ਼ਰੀ ਪ੍ਰਵਾਨ ਕਰਨੀ ਅਤੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਜੀ, ਉਹਨਾਂ ਦਾ ਵੀ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਹੋਣਾ ਵੱਲੋਂ ਧੰਨਵਾਦ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਰੋਮ ਰੋਮ ਕਰਕੇ ਧੰਨਵਾਦ। ਆਪ ਸਭ ਸੰਗਤਾਂ ਦਾ ਧੰਨਵਾਦ। ਆਓ ਖਾਲਸਾ ਜੀ, ਅੰਤ ਇੱਕ ਪਲ, ਮਹਾਂਪੁਰਖ ਜਿਸ ਤਰ੍ਹਾਂ ਤਾਂ ਸੰਗਤ ਨੂੰ ਪਰਮੇਸ਼ਰ ਦਾ ਨਾਮ ਵਾਹਿਗੁਰੂ ਦੀ ਧੁਨ ਅਲਾਪਿਆ ਕਰਦੇ ਸਨ, ਮਹਾਂਪੁਰਖਾਂ ਦੀ ਯਾਦ ਵਿੱਚ ਭਿੱਜ ਕੇ ਕੁਝ ਕੇ ਪਲ ਵਾਹਿਗੁਰੂ ਦੀ ਧੁਨ ਵਿੱਚ ਜੁੜੀਏ ਤੇ ਬੇਨਤੀ ਕਰਾਂ ਆਪਣੇ ਜਨਮ ਮਰਨ ਨੂੰ ਸਵਾਰੀਏ, ਤਾਂ ਹੀ ਮਹਾਂਪੁਰਖਾਂ ਦੀ ਖੁਸ਼ੀਆਂ ਦੇ ਆਪਾਂ ਪਾਤਰ ਬਣ ਸਕਾਂਗੇ। ਆਪ ਸਭ ਨੇ ਨਾਲ ਨਾਲ ਗੱਜ ਕੇ ਪੜ੍ਹਨ ਦਾ ਯਤਨ ਕਰਨਾ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਬੇਨਤੀ ਕਰਾਂ ਮਹਾਂਪੁਰਖਾਂ ਦੇ ਜੀਵਨ ਨੂੰ ਪੜ੍ਹੀਏ ਤੇ ਸਾਡੇ ਸੁੱਕੇ ਹੋਏ ਮਨ ਹਰੇ ਭਰੇ ਹੋਣ। ਜਾਂਦਾ ਜਾਂਦਾ ਇੱਕ ਘਟਨਾ ਮਹਾਂਪੁਰਖਾਂ ਦੀ ਆਪ ਸਾਹਿਬ ਨਾਲ ਸਾਂਝੀ ਕਰਾਂ। ਮਹਾਂਪੁਰਖ ਜਦ ਨਾਮ ਜਪਦੇ ਸਨ ਅੱਖਾਂ ਦੇ ਵਿੱਚੋਂ ਨੀਰ ਵਹਿ ਤੁਰਦਾ ਸੀ। ਇੱਕ ਦਿਨ ਕਿਸੇ ਨੇ ਪੁੱਛਿਆ, ਮਹਾਂਪੁਰਖੋ, ਆਪ ਜੀ ਭਗਤੀ ਕਰਦੇ ਹੋ, ਪਰਮੇਸ਼ਰ ਦਾ ਨਾਮ ਜਪਦੇ ਹੋ, ਆਪ ਜੀ ਦੀ ਅੱਖਾਂ ਦੇ ਵਿੱਚੋਂ ਨੇਤਰਾਂ ਦੇ ਵਿੱਚੋਂ ਮਹਾਂਪੁਰਖੋ ਨੀਰ ਵਹਿ ਤੁਰਦਾ। ਮਹਾਰਾਜ ਜੀ, ਇਹਦਾ
ਕਾਰਨ ਕੀ ਹੈ? ਤੇ ਮਹਾਂਪੁਰਖਾਂ ਨੇ ਕੋਈ ਬਚਨ ਨਾ ਕੀਤਾ, ਅਸਮਾਨ ਵੱਲ ਤੱਕਿਆ, ਨਗਾਹਾਂ ਭਰ ਕੇ ਅਸਮਾਨ ਨੂੰ ਦੇਖਿਆ ਤੇ ਕਹਿਣ ਲੱਗੇ, ਦੱਸੀ ਦੱਸੀ ਐ ਖੜੇ ਸਿਰ ਤੇ ਅਸਮਾਨ, ਕਦ ਤੱਕ ਮੇਰੇ ਸਿਰ ਤੇ ਤੂਫਾਨ ਰਹਿ ਸੀ, ਕਦ ਤੱਕ ਇਹ ਮਾਹੀ ਦੇ ਦੀਦਾਰ ਬਾਝੋਂ ਮੇਰੇ ਪ੍ਰੀਤਮਾ ਤੜਫਦੀ ਜਾਨ ਰਹਿ ਸੀ। ਸਿਰਫ ਇਹੋ ਬਚਨ ਕੀਤਾ ਤੇ ਉਹਨੂੰ ਦੱਸ ਦਿੱਤਾ ਕਿ ਕਲਗੀ ਧਰ ਤੋਂ ਬਿਨਾਂ ਮੈਨੂੰ ਕੁਝ ਭਾਉਂਦਾ ਨਹੀਂ। ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਆਪਾਂ ਜੁੜੇ ਹਾਂ, ਸੋ ਹੋਈਆਂ ਤਮਾਮ ਭੁੱਲਾਂ ਦੀ ਆਪ ਸਭ ਸੰਗਤਾਂ ਨੇ ਖਿਮਾ ਕਰਨੀ। ਅੰਤ ਨੂੰ ਫਿਰ ਸੰਤ ਬਾਬਾ ਇਕਬਾਲ ਸਿੰਘ ਜੀ ਹੋਣਾ ਦਾ ਧੰਨਵਾਦ, ਆਪ ਸਭ ਸੰਗਤਾਂ ਨੇ ਹਾਜ਼ਰੀ ਪ੍ਰਵਾਨ ਕਰਨੀ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜਗਾਰੇ ਜਾਵੇ, ਨਿਹਾਲ ਹੋ ਜਾਵੇ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਰਦਿਕ ਧੰਨਵਾਦ ਹੈ ਭਾਈ ਸੁਖਜੀਤ ਸਿੰਘ ਜੀ ਕਨਈਆ, ਪ੍ਰਚਾਰਕ 96 ਕਰੋੜੀ ਬੁੱਢਾ ਦਲ, ਜੋ ਕਿ ਬਹੁਤ ਹੀ ਪਿਆਰ ਦੇ ਨਾਲ ਸੰਤਾਂ ਦੇ ਜੀਵਨ ਦੇ ਕੁਝ ਅੰਗ ਤੁਹਾਡੇ ਨਾਲ ਸਾਂਝੇ ਕਰ ਰਹੇ ਸਨ। ਹੁਣ ਬੇਨਤੀ ਹੈ ਪੰਥ ਦੇ ਮਹਾਨ ਕੀਰਤਨੀਏ